वेलकम 10th क्लास स्टूडेंट्स। बेटे आपां मैथ दे पेपर दी वीडियो मेरे चैनल लैट्स लर्न विद ईजी ट्रिक्स ते अपलोड हो चुकी है। ते आज आपां बेटा तुहाडे समाजिक सिक्ख्या दे पेपर दे कल्ले कल्ले क्वेश्चन नूं बहुत चंगी तरह एक्सप्लेन करांगे ताकि एक क्वेश्चन दे नाल जिहड़े होर क्वेश्चनस बन सकते ने उन्हां दे आंसर भी तुहानूं याद हो जाण। ठीक है बच्चा, चलो चलते हैं आपां अपने फस्ट क्वेश्चन ते। उन्हें कहा दविंदर श्रीनगर तो कन्याकुमारी जाना चाहता है, उसनों लगभग किन्ने किलोमीटर का सफ़र तय करना पवेगा। दविंदर वॉन्ट्स टू गो टू कन्याकुमारी फ्रॉम श्रीनगर, हाउ मैनी किलोमीटर्स विल ही हैव टू कवर। तो बच्चे अपने इंडिया के मैप में थोड़ा जा ध्यान नाल देखिए जी, आप उत्तर तो दक्षण वाल है, पूरब तो पछम वाल। तो उत्थों अपने को है श्रीनगर, इत्थे अपने कोले है कन्याकुमारी, तो ये जिहड़ा अपने कोले दूरी है ये हुंदी है बेटा 3214 किलोमीटर। ठीक है, हुण तुहाडे मन च की आंसर आंदा होगा भी जे इधर तो इधर जाना होवे जी, तो इधरले पासे अपने कोले की है वैसट दे विच की है गुजरात, जिहदा बिल्कुल एंड पॉइंट है रण ऑफ कच्छ, तो इधर अपने कोले है अरुणाचल प्रदेश। जे आपां ने इधर तो इधर मतलब पूर्व तो पछम या पछम तो पूर्व जाना है तो आपां नूं किन्ना टोटल कवर करना पऊगा 2933 किलोमीटर। ठीक है, तो हुण क्वेश्चन किद्दां बन के आ सकदा है, उत्तर तो दक्षण वल जाना है तो 3214, श्रीनगर तो कन्याकुमारी जाना है 3214, गुजरात तो अरुणाचल जाना है 2933, पूर्व तो पछम जाना है 2933। क्लीयर है जी बेटा। सैकेंड देखो, मैं ट्रांस हिमालय खेत्र की सब तो उच्ची चोटी हाँ, कि मेरा नाम तुहानू पता है। आई एम द हाईएस्ट पीक इन द ट्रांस हिमालयास, डू यू नो माई नेम। तो बेटा हिमालय बारे समझो पहला, तो हिम आलिया जो आप तोड़िए ना तो यदा अर्थ बनता बच्चे हिम प्लस आलिया। हिम का मतलब हुंदा है बर्फ, आलिया का मतलब हुंदा है घर, तो हिमालय का मतलब की है बर्फ़ का घर। एदियां बेटा पांच जड़ियां ने आपां पांच पार्ट्स दे विच इहनूं डिवाइड किया होया हिमालय नूं। सब तो पहले नंबर पर है ट्रांस हिमालय, महान हिमालय, जिहड़े इन्हां ने नाम वरते ना ट्रांस TRANS, फिर महान है, फिर छोटा हिमालय, बाहरी हिमालय ते पहाड़ी हिमालय, ये रेंजेस ने। ठीक है, तो जिहड़ी ट्रांस हिमालय है उहदे विच सब तो उच्ची चोटी का नाम आपां नूं पुछ रहा है, तो ये क्वेश्चन करन दे लई देखो आपां नूं इन्नी चीज़ां पता लग गईआं ना, ये भी माइंड दे विच रखनियां ने। तो जिहड़े तुसीं NTSC की तैयारी कर रहे हो उहनां लई तां इह बहुत इंपोर्टेंट क्वेश्चन हुंदे ने, कि एक क्वेश्चन दे नाल नाल रिलेटड तुसीं सारे क्वेश्चनां दे आंसर भी नाल नाल दोहराओ। ठीक है, तो हुण इहदे विच सब तो उच्ची चोटी कहिहड़ी होगी, इहदी माउंट K2 गॉडविन आस्टिन। हुण इहदे बारे भी देखो, जिहड़ी मैं चोटी का नाम लिता आंसर इहदा इह सही है। हुण इहदे बारे आपां होर दो तीन क्वेश्चनस करते हैं कि इहदी उचाई किन्नी है जी, माउंट K2 गॉडविन आस्टिन की उचाई किन्नी है 8611 मीटर। ये किन्नवें नंबर पर आउंदी है, दूजे ते, ते फिर पहले ते कौन आउंदी है, माउंट एवरेस्ट। इहदी उचाई किन्नी है जी 8848 मीटर। अगली गल भी ये सब तो उच्ची चोटी तो बाद दूजे नंबर पर आती है, तीजी गल जी है ये इनू तिब्बती हिमालय भी कहा जाता है। केड़ा हिमालय कहा जाता है, तिब्बती हिमालय, क्यों, क्योंकि इहदा ज़्यादातर हिस्सा तिब्बत वाली साइड है, इंडिया वाली साइड बहुत घट है। क्लीयर होगा तुहानू ये वाला क्वेश्चन, तो इहदे नाल रिलेटिड बहुत सारे होर क्वेश्चनस। थर्ड क्वेश्चन ते आने, ये आपां भरनी सी बेटा खाली थां। डैश इज़ डिफाइंड एज द सम टोटल ऑफ फैक्टर इनकम्स रेंट वेजिज इंट्रस्ट एंड प्रॉफिट टू द नॉर्मल रेजिडेंस ऑफ अ कंट्री फॉर देयर प्रोडक्टिव सर्विसिज ड्यूरिंग ए डेफिनेट पीरियड ऑफ टाइम। तो इहनूं याद किवें रखना बच्चे, भी एक खास समय दे विच, खास समा अवधि आपां एक साल लै लैंदे आ, एक साल दे विच एक देश दे सारे निवासी
एक देश के दे जेडे निवासी ने नागरिक ने ठीक है उन्हां नू एक साल दे विच जो भी वो काम कर रहे ने उहदे बदले उन्हां नू जो भी मिलेगा उन्हां नू आपां चार भागां च वंड लैंदे आ, या तो उन्होंने मजदूरी मिलेगी या व्याज मिलेगा या लगान मिलेगा या लाभ मिलेगा। ठीक है, तो इन्हां सारिआं दे जोड़ नू आपां कहना की है, इन्हां सारिआं दे जोड़ नू आपां कहना बच्चे राष्ट्रीय आमदन नैशनल इनकम। तीनों क्वेश्चन समझ आ गए ना और वधिया तरह ना समझ आ गए तो चलो चौथे ते चलदे आ। आमदन विच होण वाले परिवर्तन वजों उपभोग विच होण वाले परिवर्तन दे अनुपात नू डैश कहिंदे ने, रेशो ऑफ चेंज ऑफ कंजम्पशन टू चेंज इन इनकम इज कॉल्ड डैश। हुण उपभोग विच परिवर्तन हो गया कादे नाल होया, जदों थोड़ी आमदन च परिवर्तन होया, मतलब मान लो तुहाडी आमदन पहलां हज़ार रुपया सी, वो वध के 2000 रुपए होगी, तो जो हुण आमदन वधूगी तो तुसीं उस हिसाब नाल अपना खर्चा भी वधाऊंगे, है ना। तो मान लो तुसीं पहलां उपभोग ते खर्चा करदे सीगे 500 रुपया, 500 तुसीं बचा लैंदे सी, तो हुण मान लो तुसीं जिहड़ा थोड़ा जिहड़ा खर्चा है वह 1200 रुपया हो गया, तो तुहाडी आमदन दे विच परिवर्तन आन नाल तुहाडे उपभोग दे विच वी परिवर्तन होया। इस परिवर्तन दे अनुपात नूं आपां की कहिंदे आ, आपां कहिंदे आ सीमांत उपभोग प्रवृत्ति। ठीक है जी, की कहने आ सीमांत मार्जिनल प्रोपेंसिटी टू कंज्यूम। हुण आ गए आपां अपने फिफ्थ क्वेश्चन ते, फिफ्थ क्वेश्चन आ गया अपने कोले ज्योग्राफी दा। कहिंदे साढ़े मुख्यमंत्री साहब, पहले तो दिमाग च आना चाहिए कौन ने, कैप्टन अमरिंदर सिंह। ठीक है, कहिंदे वो दरिया सतलुज ते दरिया घग्गर दे विचकार दे इलाके दे निवासी ने, इन्हां दोहां दरियावां दे विचकार दे इलाके नूं किस होर नाम नाल जाणिया जांदा। तो इहनूं समझण लई तुहानूं थोड़ा जिहा पहलां समझना पऊगा ना वी दरिया वगैरह किवें जे ने अपने पंजाब दे विच। चलो समझिए, इत्थों बनाउणा शुरू करदे आं। मान लो ये थोड़ा हैगा घग्गर दरिया, इस तो थोड़ा उपर आऊगा अपने कोले थोड़ा सतलुज दरिया। ठीक है, इस तो नैक्सट आ रहा है ब्यास, इस तो नैक्सट आ रहा है रावी। नाओ हाँ जी, हुण आपां करदे आ इहनां दे विचकारले इलाके। तो घग्गर ते सतलुज दे विचकार जिहड़ा इलाका है बेटा वह हुंदा है मालवा। ठीक है, हाँ जी, तो मालवे इलाके दे विच किहड़े किहड़े जिले आउंदे ने, पटियाला आउंदा है, है ना, बठिंडा, बरनाला, ये जिहड़े ने सब तो ज़्यादा वड्डा इलाका है अपना मालवा दा, सब तो ज़्यादा जिले ने जिहड़े वह मालवा इलाका दे विच आउंदे ने। तो पटियाला भी फिर मालवा दे विच आउंदा है ना, पटियाले दे निवासी ने अपने मुख्यमंत्री साहब। तो आपां नूं आंसर पता लग गया कि किहदे ते टिक लगाउणा जी, मालवा ते। पर हुण बाकी क्वेश्चन भी देखने जरूरी ने कि जे उस तरह का क्वेश्चन आउंदा फिर आपां की आंसर देवांगे। तो सतलुज ते ब्यास वाले इलाके नूं आपां कहिंदे हुंदे आ राजे दुआबा, दोआबा, दो दरियावां दे विचकारली धरती, है ना, दरिया ही ने ना ये ब्यास ते सतलुज वड्डे वड्डे। हुण दुआबे दे विच किहड़े किहड़े जिले आ जांदे ने, जलंधर है, हुशियारपुर है, इदां ये जिले आउंदे ने। हुण रावी ते ब्यास दे विचकारले इलाके नूं आपां की कहिंदे आ, माझा। ते माझे दे विच किहड़े जिले आउंदे ने, अमृतसर, तरन तारण। ठीक है, तो इस तरह बेटा आपां नूं ये वाले क्वेश्चन भी नाल नाल याद होने चाहिए ने, ताकि इस नाल रिलेटिड क्वेश्चन जदों आन तो आपां नूं उन्हां दे आंसर आउंदे होण। तो इंपॉर्टेंट क्वेश्चन ने NTSC दे लैवल तो भी, ठीक है, वह भी याद करने ने आपां। अगला देखो, श्री गुरु नानक देव जी ने लोगों नूं सूरज वल मूँह करके अपने पितरां नूं पाणी दिंदे होए कित्थे देखिया सी? Where did Shri Guru Nanak Dev Ji see people facing the sun and giving water to their ancestors? तो कित्थे देखिया सी उन्होंने? हरिद्वार दे विच। ठीक है, तो यह सौखा ही क्वेश्चन सी, आपां नूं पता है गुरु नानक देव जी की जीवनी तो, है ना, पंजाब च रहने आपां, तो कित्थे देख लिया सी उन्होंने? हरिद्वार। सैवंथ क्वेश्चन ते आ गया आपां। सैवंथ क्वेश्चन की है, कहिंदे हेठां लिखियां विचों ਕਿਹੜੀ ਵਿਸ਼ੇਸ਼ਤਾ ਭਾਰਤ ਦੇ ਸੰਵਿਧਾਨ ਨਾਲ ਸੰਬੰਧ ਨਹੀਂ ਰੱਖਦੀ? ਭਾਰਤ ਦਾ ਸੰਵਿਧਾਨ ਆਪਾਂ ਨੂੰ ਪਤਾ ਹੈ ਨਾ, ਅਤੇ ਵਿੱਚ ਆਫ ਦਾ ਫੋਲੋਇੰਗ ਫੀਚਰਸ ਡਜ਼ੰਟ ਬਿਲੋਂਗ ਟੂ ਦਾ ਕੋਨਸਟੀਟਿਊਸ਼ਨ ਆਫ ਇੰਡੀਆ? ਪਹਿਲਾ ਹੈਗਾ ਦੇਖੋ ਸੰਸਦੀ ਸਰਕਾਰ, ਹੈਗੀ ਹੈ ਜੀ ਆਪਣੀ ਪਾਰਲੀਮੈਂਟ, ਜਿਹੜੀ ਗੌਰਮੈਂਟ ਹੈ ਉਹ ਹੈਗਾ ਸਿਸਟਮ ਸੰਵਿਧਾਨ ਦੇ ਅਕੋਰਡਿੰਗ ਹੀ ਹੈ। ਲਿਖਤੀ ਅਤੇ ਵਿਸ਼ਾਲ, ਹਾਂਜੀ ਸਾਡਾ ਸੰਵਿਧਾਨ ਲਿਖਿਆ ਹੋਇਆ ਅਤੇ ਲੈਂਥੀ ਆ।
ਲਚਕੀਲਾ ਅਤੇ ਕਠੋਰ, ਫਲੈਕਸੀਬਲ ਅਤੇ ਰਿਜਿਡ। ਹਾਂਜੀ, ਲਚਕੀਲਾ ਵੀ ਹੈ, ਜੇ ਆਪਾਂ ਨੂੰ ਕਿਸੇ ਟਾਈਮ 'ਤੇ ਲੱਗਦਾ ਵੀ ਉਹਦੇ ਵਿੱਚ ਕੁਛ ਚੇਂਜਿਸ ਕਰਨ ਦੀ ਲੋੜ ਹੈ ਤਾਂ ਆਪਾਂ ਕਰ ਸਕਦੇ ਹਾਂ, ਆਪਾਂ ਨਹੀਂ ਮਤਲਬ ਸਰਕਾਰ। ਅਤੇ ਹੋਰ ਇਹ ਮਤਲਬ ਇੱਕ ਫੁੱਲ ਪ੍ਰੋਸੈਸ ਹੁੰਦਾ, ਇਹਨੂੰ ਆਪਾਂ ਨੂੰ ਸਮਝਣ ਲਈ ਬਹੁਤ ਕੁਛ ਪੜ੍ਹਨਾ ਪਊਗਾ। ਕਠੋਰ ਵੀ ਹੈ, ਠੀਕ ਹੈ, ਅਤੇ ਪਰ ਰਾਜ ਭਵਨ, ਹਾਂ ਇਹ ਨਹੀਂ ਹੈਗਾ, ਹੈ ਨਾ। ਤਾਂ ਰਾਜ ਭਵਨ ਜਿਹੜਾ ਹੈ ਬੇਟਾ ਜੀ, ਉਹ ਭਾਰਤ ਦੇ ਸੰਵਿਧਾਨ ਨਾਲ ਸੰਬੰਧ ਨਹੀਂ ਰੱਖਦਾ। ਤਾਂ ਕਿਹੜੀ ਆਪਸ਼ਨ ਸਹੀ ਹੋਊਗੀ? ਸੀ ਆਪਸ਼ਨ। ਅਗਲਾ ਕੁਸ਼ਚਨ ਦੇਖੋ, ਇਹ ਇੰਨਾ ਇੰਪੋਰਟੈਂਟ ਕੁਸ਼ਚਨ ਹੈ ਨਾ ਕਿ ਇਹ ਹਰੇਕ ਤਰ੍ਹਾਂ ਦੇ ਕੰਪੀਟੀਟਿਵ ਐਗਜ਼ਾਮਸ ਦੇ ਲਈ ਇੰਪੋਰਟੈਂਟ ਹੈ। ਜੇ ਤੁਸੀਂ ਇਹਦੇ ਮੂਹਰੇ ਮੋਸਟ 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 ਇੰਪੋਰਟੈਂਟ ਵੀ ਲਿਖ ਲਓ ਨਾ, ਜਿਵੇਂ ਵੈਰੀ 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 ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤਿੰਨ ਸ਼ਬਦ ਨੇ ਦੇਖੋ, ਕਿਹੜੇ ਕਿਹੜੇ? ਸੋਸ਼ਲਿਸਟ, ਸੈਕੂਲਰ ਅਤੇ ਇੰਟੈਗਰਿਟੀ ਆਫ ਨੇਸ਼ਨ। ਇਹ ਤਿੰਨ ਸ਼ਬਦ ਨੇ, ਕਿਹੜੇ ਕਿਹੜੇ? ਦੁਬਾਰਾ ਪੜ੍ਹਦੇ ਹਾਂ, ਸਮਾਜਵਾਦੀ, ਧਰਮ ਨਿਰਪੱਖ ਅਤੇ ਰਾਸ਼ਟਰ ਦੀ ਅਖੰਡਤਾ। ਇਹ ਤਿੰਨ ਸ਼ਬਦ ਕਹਿੰਦੇ ਆਪਣੇ ਭਾਰਤੀ ਸੰਵਿਧਾਨ ਦੀ ਪ੍ਰਸਥਾਵਨਾ ਵਿੱਚ ਕਦੋਂ ਜੋੜੇ ਗਏ, ਪ੍ਰੀਐਂਬਲ 'ਚ ਕਦੋਂ ਜੋੜੇ ਗਏ। ਹੁਣ ਵਾਟ ਇਜ਼ ਪ੍ਰੀਐਂਬਲ? ਪ੍ਰੀਐਂਬਲ ਕੀ ਹੈ? ਇਹ ਆਪਣੇ ਸੰਵਿਧਾਨ ਦਾ ਆਗਾਜ਼ ਹੈ, ਸ਼ੁਰੂਆਤ ਹੈ, ਆਰੰਭ ਹੈ, ਠੀਕ ਹੈ। ਅਤੇ ਆਪਣਾ ਜਿਹੜਾ ਸੰਵਿਧਾਨ ਹੈ ਬੇਟਾ, ਕਦੋਂ ਲਾਗੂ ਹੋਇਆ ਸੀ? 26 ਜਨਵਰੀ 1950 ਨੂੰ, ਠੀਕ ਹੈ। ਅਤੇ ਉਸ ਟਾਈਮ ਜਦੋਂ ਇਹਦੀ ਪ੍ਰਸਤਾਵਨਾ ਮਤਲਬ ਪਹਿਲੇ ਪੇਜ 'ਤੇ ਜੋ ਲਿਖਿਆ ਗਿਆ ਸੀ, ਤੁਹਾਨੂੰ ਥੋੜ੍ਹੇ ਸ਼ਬਦ ਯਾਦ ਹੋਣਗੇ ਨਾ, ਵੀ ਦਾ ਪੀਪਲ ਆਫ ਇੰਡੀਆ ਇੱਦਾਂ ਸ਼ੁਰੂ ਹੁੰਦਾ ਇਹ। ਪ੍ਰਸਤਾਵਨਾ ਦੇ ਵਿੱਚ ਇਹ ਸ਼ਬਦ ਹੈ ਨਹੀਂ ਸੀ ਜਦੋਂ ਇਹ ਸੰਵਿਧਾਨ ਆਪਣਾ ਲਾਗੂ ਹੋਇਆ ਸੀ। ਤਾਂ ਫਿਰ ਜਦੋਂ ਥੋੜ੍ਹਾ ਥੋੜ੍ਹਾ ਟਾਈਮ ਲੰਘਿਆ, ਲੋੜ ਮਹਿਸੂਸ ਹੋਈ ਕਿ ਇਹ ਸ਼ਬਦ ਵਿੱਚ ਜੁੜਨੇ ਚਾਹੀਦੇ ਨੇ, ਕਿਉਂਕਿ ਆਪਣਾ ਜਿਹੜਾ ਦੇਸ਼ ਹੈ ਉਹ ਸਮਾਜਵਾਦੀ ਹੈ, ਠੀਕ ਹੈ, ਸਮਾਜ ਬਾਰੇ ਸੋਚਣ ਵਾਲਾ, ਧਰਮ ਨਿਰਪੱਖ ਹੈ, ਕਿਸੇ ਨੂੰ ਧਰਮ ਦੇ ਬਾਰੇ 'ਚ ਕੋਈ ਮਨਾਹੀ ਨਹੀਂ, ਕੋਈ ਮਰਜ਼ੀ ਧਰਮ ਮੰਨ ਸਕਦਾ, ਠੀਕ ਹੈ। ਰਾਸ਼ਟਰ ਦੀ ਅਖੰਡਤਾ, ਕਿ ਆਪਣਾ ਜਿਹੜਾ ਰਾਸ਼ਟਰ ਹੈ ਉਹ ਇੱਕ ਹੈਗਾ, ਅਖੰਡ ਹੈ, ਉਹਦਾ ਕੋਈ ਟੁਕੜਾ ਨਹੀਂ ਹੋਇਆ ਵਾ। ਅਤੇ ਇਹ ਸ਼ਬਦਾਂ ਦੀ ਇੰਪੋਰਟੈਂਸ ਪਤਾ ਲੱਗੀ ਤਾਂ ਇਹ ਲਾਗੂ ਕਰਨੇ ਵਿੱਚ ਜ਼ਰੂਰੀ ਹੋ ਗਈ, ਪ੍ਰਸਤਾਵਨਾ ਦੇ ਵਿੱਚ ਐਡ ਕਰਨੇ ਜ਼ਰੂਰੀ ਹੋ ਗਏ। ਤਾਂ ਕਦੋਂ ਐਡ ਹੋਏ ਸੀ ਬੇਟਾ ਇਹ? ਕਿਸੇ ਨੇ ਲਗਾਇਆ ਹੋਊਗਾ ਸਹੀ ਆਂਸਰ ਬੱਚੇ ਦਾ? ਤਾਂ ਕਦੋਂ ਐਡ ਹੋਏ ਸੀ ਬੇਟਾ ਇਹ? 1976 ਦੇ ਵਿੱਚ। ਅਤੇ ਤੁਹਾਨੂੰ ਸੋਧ ਵੀ ਯਾਦ ਹੋਣੀ ਚਾਹੀਦੀ ਵੀ ਕਿਹੜੀ ਸੋਧ ਦੇ ਵਿੱਚ ਹੋਏ ਸੀ? 42ਵੀਂ ਸੋਧ ਦੇ ਵਿੱਚ, ਅਮੈਂਡਮੈਂਟ। ਅਮੈਂਡਮੈਂਟਸ ਕਹਿੰਦੇ ਹੁੰਦੇ ਜਦੋਂ ਆਪਾਂ ਸੰਵਿਧਾਨ ਦੇ ਵਿੱਚ ਕੁਛ ਥੋੜ੍ਹੇ ਬਹੁਤ ਚੇਂਜਿਸ ਕਰਦੇ ਹਾਂ, ਉਹ ਚੇਂਜਿਸ ਨੂੰ ਆਪਾਂ ਅਮੈਂਡਮੈਂਟਸ, ਸੋਧ ਕਹਿੰਦੇ ਹੁੰਦੇ ਹਾਂ। ਕਲੀਅਰ ਹੋ ਗਿਆ? ਮੈਨੂੰ ਲੱਗਦਾ ਮੈਂ ਤੁਹਾਡੇ ਲੈਵਲ ਤੋਂ ਥੋੜ੍ਹਾ ਜ਼ਿਆਦਾ ਤਾਂ ਨਹੀਂ ਦੱਸਤਾ ਕਿਤੇ, ਪਰ ਤੁਸੀਂ ਬਹੁਤ ਇੰਟੈਲੀਜੈਂਟ ਹੋ, ਤੁਸੀਂ ਇੰਨਾ ਕੁ ਤਾਂ ਯਾਦ ਰੱਖ ਲਉਂਗੇ, ਹੈ ਨਾ। ਭਾਰਤ ਵਿੱਚ ਖੇਤਰਫਲ ਦੀ ਦ੍ਰਿਸ਼ਟੀ ਤੋਂ ਸਭ ਤੋਂ ਛੋਟੇ ਅਤੇ ਸਭ ਤੋਂ ਵੱਡੇ ਰਾਜ ਦਾ ਨਾਮ, ਸਮੋਲੈਸਟ ਐਂਡ ਲਾਰਜੈਸਟ ਸਟੇਟ ਇਨ ਇੰਡੀਆ ਇਨ ਟਰਮਸ ਆਫ ਏਰੀਆ, ਖੇਤਰਫਲ, ਜਿੰਨਾ ਉਹਦੇ ਕੋਲ ਥਾਂ ਹੈ, ਤਾਂ ਜਿੰਨਾ ਥਾਂ ਹੈ ਉਹਦੇ ਮੁਤਾਬਕ ਸਭ ਤੋਂ ਵੱਡਾ ਰਾਜ ਕਿਹੜਾ ਜੀ? ਸਭ ਤੋਂ ਵੱਡਾ ਰਾਜ ਇਹਨਾਂ 'ਚ ਦੇਖੋ, ਉੱਤਰ ਪ੍ਰਦੇਸ਼ ਤਾਂ ਨਹੀਂ ਹੋ ਸਕਦਾ, ਹੈ ਨਾ, ਤਾਂ ਕਿਹੜਾ ਹੋਊਗਾ? ਰਾਜਸਥਾਨ। ਹੁਣ ਰਾਜਸਥਾਨ ਤਾਂ ਦੋ ਆਪਸ਼ਨਾਂ 'ਚ ਲਿਖਿਆ ਹੋਇਆ ਇਹਨਾਂ ਦੋਨਾਂ 'ਚ, ਹੁਣ ਆਪਾਂ ਸਭ ਤੋਂ ਛੋਟਾ ਲੱਭ ਲਓ, ਆਪਾਂ ਨੂੰ ਆਂਸਰ ਮਿਲ ਜੂਗਾ। ਤਾਂ ਸਭ ਤੋਂ ਛੋਟਾ ਜਿਹੜਾ ਰਾਜ ਹੈ ਖੇਤਰਫਲ ਦੇ ਪੱਖੋਂ, ਥਾਂ ਪੱਖੋਂ, ਤਾਂ ਉਹ ਹੈਗਾ ਬੇਟਾ ਆਪਣੇ ਕੋਲ ਗੋਆ। ਤਾਂ ਕਿਹੜੀ ਆਪਸ਼ਨ ਸਹੀ ਹੋਊਗੀ? ਰਾਜਸਥਾਨ ਐਂਡ ਗੋਆ। ਤੁਹਾਡੇ ਲਈ ਇੱਕ ਕੁਸ਼ਚਨ ਹੈ ਮੇਰੇ ਮਾਇੰਡ 'ਚ ਆਇਆ ਹੁਣੀ ਹੁਣੀ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਕਿ ਜਨਸੰਖਿਆ ਦੀ ਦ੍ਰਿਸ਼ਟੀ ਤੋਂ, ਪਾਪੂਲੇਸ਼ਨ ਦੀ ਦ੍ਰਿਸ਼ਟੀ ਤੋਂ ਸਭ ਤੋਂ ਛੋਟਾ ਅਤੇ ਸਭ ਤੋਂ ਵੱਡਾ ਰਾਜ ਕਿਹੜਾ ਇੰਡੀਆ ਦਾ, ਠੀਕ ਹੈ, ਦੱਸਣਾ ਮੈਨੂੰ ਜ਼ਰੂਰ ਇਹ। ਅਗਲਾ ਦੇਖੋ, ਭਾਰਤ ਵਿੱਚ ਦਰਾੜ ਘਾਟੀਆਂ ਕਿੱਥੇ ਸਥਿਤ ਨੇ? ਇਹ ਦਰਾੜ ਘਾਟੀਆਂ, ਰਿਫਟ ਵੈਲੀਜ਼। ਹੁਣ ਤੁਸੀਂ ਆਪਣਾ ਇੰਡੀਆ ਦੇਖੋ, ਆ ਨੀਚੇ ਨੀਚੇ ਵਾਲਾ ਇੰਡੀਆ ਐਂ ਜੇ ਜਾਂਦਾ, ਠੀਕ ਹੈ। ਤਾਂ ਇਹ ਜਿਹੜੇ ਪਠਾਰ ਨੇ ਬੇਟਾ, ਇੱਥੋਂ ਸ਼ੁਰੂ ਹੁੰਦੇ ਨੇ ਆਪਣੇ ਕੋਲ, ਜਿਹੜੇ ਦੱਖਣ ਦੇ ਪਹਾੜ ਹੁੰਦੇ ਨੇ, ਪਠਾਰ ਇੱਥੋਂ ਸ਼ੁਰੂ ਹੁੰਦੇ ਨੇ, ਟਿਕੋਣੇ ਜੇ, ਠੀਕ ਹੈ, ਪਠਾਰ ਨੇ। ਤਾਂ ਇਹਨਾਂ ਪਠਾਰਾਂ ਦੇ ਵਿੱਚ ਹੀ ਆਪਣੇ ਕੋਲ ਕੀ ਪਾਈਆਂ ਜਾਂਦੀਆਂ ਨੇ? ਦਰਾੜ ਘਾਟੀਆਂ, ਰਿਫਟ ਵੈਲੀਜ਼। ਤਾਂ ਇਹਦਾ ਸਹੀ ਆਂਸਰ ਕੀ ਹੋਊਗਾ ਬੱਚੇ? ਆਪਣੇ ਕੋਲ ਪ੍ਰਾਇਦੀਪੀ ਪਠਾਰ ਵਿੱਚ, ਪੈਨਿਨਸੂਲਰ ਪਲੈਟਿਊ ਰੀਜ਼ਨ। ਕਲੀਅਰ ਹੋ ਗਿਆ ਜੀ? 11ਵਾਂ ਕੁਸ਼ਚਨ, ਇਹ ਤਾਂ ਸਭ ਦਾ ਸਹੀ ਹੋਊਗਾ, ਹੈ ਨਾ। ਪੀਲੇ ਰੰਗ ਨਾਲ ਕਹਿੰਦੇ ਇੱਕ ਦੇਸ਼ ਦਿਖਾਇਆ ਹੋਇਆ, ਕਿਹੜਾ ਹੈ ਉਹ? ਨਾਮ ਦੱਸੋ। ਇਨ ਦਾ ਸਬ ਕੋਂਟੀਨੈਂਟ ਆਫ ਇੰਡੀਆ ਏ ਸਟੇਟ ਇਜ਼ ਸ਼ੋਨ ਵਿਦ ਯੈਲੋ ਕਲਰ, ਵਟ ਇਜ਼ ਇਟਸ ਨੇਮ?
ਤਾਂ ਭਾਰਤ ਦੇ ਜਮਾਂ ਨਾਲ ਲੱਗ ਰਿਹਾ ਤਾਂ ਕਿਹੜਾ ਜੀ? ਪਾਕਿਸਤਾਨ। ਕਿਹੜਾ ਇਹ? ਪਾਕਿਸਤਾਨ। ਨੈਕਸਟ ਚੱਲੀਏ 12ਵਾਂ ਕੁਸ਼ਚਨ। ਇਹਨੇ ਇੱਕ ਇੱਥੇ ਦੇਖੋ ਲਾਈਨ ਦਿਖਾਈ ਹੈ, ਆਹ ਵਾਲੀ, ਠੀਕ ਹੈ, ਆਹ ਵਾਲੀ ਲਾਈਨ ਹੈ। ਅਤੇ ਇਹਨੇ ਕਹਿੰਦੇ ਵੀ ਇਹ ਜਿਹੜੀ ਲਾਈਨ ਦਿਖਾਈ ਹੈ ਇੱਥੇ ਕਿਹੜੀ ਪਰਬਤ ਲੜੀ ਮਿਲਦੀ ਹੈ? ਪਰਬਤ ਲੜੀ, ਆਪਾਂ ਹਿਮਾਲਿਆ ਦੀਆਂ ਪੰਜ ਲੜੀਆਂ ਪੜ੍ਹੀਆਂ ਸੀ ਨਾ, ਲੜੀਆਂ ਨਹੀਂ ਸੋਰੀ, ਆਪਾਂ ਹਿਮਾਲਿਆ ਨੂੰ ਪੰਜ ਭਾਗਾਂ ਦੇ ਵਿੱਚ ਵੰਡਿਆ ਸੀ, ਟਰਾਂਸ, ਮਹਾਨ, ਛੋਟਾ, ਬਾਹਰੀ ਅਤੇ ਪਹਾੜੀ। ਉਹਨਾਂ ਦੇ ਵਿੱਚੋਂ ਆਹ ਜਿਹੜੀ ਪਹਾੜ ਪਰਬਤੀ ਲੜੀ ਹੈ ਕਹਿੰਦੇ ਕਿਹੜੀ ਹੈਗੀ? ਇਹ ਹੈਗੀ ਹੈ ਕਾਰਾਕੋਰਮ, ਕਾਰਾਕੋਰਮ ਰੇਂਜ, ਠੀਕ ਹੈ। ਇਹ ਮਾਊਂਟੇਨ ਰੇਂਜ ਦਾ ਨਾਮ ਕੀ ਹੈ? ਕਾਰਾਕੋਰਮ। ਅਤੇ ਕਾਹਦੇ ਵਿੱਚ ਹੈ ਇਹ? ਟਰਾਂਸ ਹਿਮਾਲਿਆ ਦੇ ਵਿੱਚ ਹੈ। ਕਿਹੜੇ ਹਿਮਾਲਿਆ ਦੇ ਵਿੱਚ ਹੈ? ਟਰਾਂਸ ਹਿਮਾਲਿਆ 'ਚ। ਸਮਝ ਆ ਗਿਆ ਜੀ? 13ਵਾਂ ਕੁਸ਼ਚਨ ਫਿਰ ਇਕਨੋਮਿਕਸ ਦਾ ਕੁਸ਼ਚਨ ਹੈ। ਵਟ ਇਜ਼ ਕਾਲਡ ਕੈਪੀਟਲ ਫੋਰਮੇਸ਼ਨ, ਪੂੰਜੀ ਨਿਰਮਾਣ ਕਿਸ ਨੂੰ ਕਹਿੰਦੇ ਨੇ? ਪੂੰਜੀ ਬੇਟਾ ਕੈਪੀਟਲ, ਪੈਸਾ, ਨਿਰਮਾਣ ਮਤਲਬ ਉਹਨੂੰ ਬਣਾਉਣਾ, ਵਧਾਉਣਾ। ਤਾਂ ਕਿਹੜੇ 'ਚ ਲਿਖਿਆ ਹੋਇਆ ਵੀ ਪੂੰਜੀ ਨੂੰ ਆਪਾਂ ਬਣਾਉਣਾ ਹੈ, ਵਧਾਉਣਾ ਹੈ? ਪਹਿਲੀ ਆਪਸ਼ਨ 'ਚ ਹੀ ਲਿਖਿਆ ਹੋਇਆ। ਪੂੰਜੀ ਵਿੱਚ ਹੋਣ ਵਾਲੇ ਵਾਧੇ ਨੂੰ ਪੂੰਜੀ ਨਿਰਮਾਣ ਕਿਹਾ ਜਾਂਦਾ। ਤਾਂ ਪਹਿਲੀ ਆਪਸ਼ਨ। ਵਿਦੇਸ਼ੀ ਸਹਾਇਤਾ 'ਚ ਕੀ ਸ਼ਾਮਿਲ ਹੈ? ਵਟ ਆਰ ਇਨਕਲੂਡਿਡ ਇਨ ਫੋਰਨ ਏਡ? ਤਾਂ ਬੇਟਾ ਇਹਦੇ ਤੁਸੀਂ ਇਹ ਜਾਣਨਾ ਜ਼ਰੂਰੀ ਹੈ ਕਿ ਜੋ ਕੁਛ ਵੀ ਆਪਾਂ ਨੂੰ ਵਿਦੇਸ਼ਾਂ ਤੋਂ ਮਿਲਦਾ, ਚਾਹੇ ਉਹ ਗ੍ਰਾਂਟ ਮਿਲ ਰਹੀ ਹੈ, ਚਾਹੇ ਉਹ ਤੁਹਾਨੂੰ ਕਰਜ਼ਾ ਮਿਲ ਰਿਹਾ, ਚਾਹੇ ਉਹ ਤੁਹਾਨੂੰ ਕੋਈ ਗਿਫਟ ਮਿਲ ਰਿਹਾ, ਉਹ ਸਾਰੇ ਕਾਸੇ ਨੂੰ ਆਪਾਂ ਫੋਰਨ ਏਡ ਕਹਿੰਦੇ ਹੁੰਦੇ ਹਾਂ, ਵਿਦੇਸ਼ੀ ਸਹਾਇਤਾ ਕਹਿੰਦੇ ਹੁੰਦੇ ਹਾਂ। ਤਾਂ ਕਰਜ਼ੇ ਵੀ, ਗ੍ਰਾਂਟਸ ਵੀ, ਕੋਈ ਉਹ ਨਿਵੇਸ਼ ਕਰ ਰਹੇ ਨੇ ਉਹ ਵੀ, ਇਹਦਾ ਮਤਲਬ ਇਸ ਦਾ ਆਂਸਰ ਹੋਊਗਾ ਉਪਰੋਕਤ ਸਾਰੇ। ਕਲੀਅਰ ਹੈ ਜੀ? 15ਵਾਂ ਕੁਸ਼ਚਨ, ਆਪਾਂ ਨੂੰ ਇੱਕ ਪੈਰਾਗ੍ਰਾਫ ਦਿੱਤਾ, ਸਰੋਤ ਆਧਾਰਿਤ ਕੁਸ਼ਚਨ ਨੇ ਨਾ। ਯੂਨਾਨੀ ਇਤਿਹਾਸਕਾਰਾਂ ਨੇ ਪੰਜਾਬ ਦਾ ਨਾਮ ਯੂਨਾਨੀ ਭਾਸ਼ਾ ਵਿੱਚ ਪੈਂਟਾਪੋਟਾਮੀਆ ਭਾਵ ਪੰਜ ਦਰਿਆਵਾਂ ਦੀ ਧਰਤੀ ਕਿਹਾ। ਕੁਝ ਸਮੇਂ ਲਈ ਇੱਕ ਬਹਾਦਰ ਕਬੀਲੇ ਟੱਕੀ ਦੇ ਨਾਮ 'ਤੇ ਪੰਜਾਬ ਦਾ ਨਾਮ ਪ੍ਰਸਿੱਧ ਰਿਹਾ। ਸਿੰਧ ਅਤੇ ਬਿਆਸ ਵਿੱਚ ਧਰਤੀ ਅਤੇ ਪਹਾੜਾਂ ਦੀਆਂ ਜੜ੍ਹਾਂ ਪੰਚ ਨਦ ਤੱਕ ਦੇ ਇਲਾਕੇ ਨੂੰ ਚੀਨੀ ਸੈਲਾਨੀ ਹਿਊਨ ਸਾਂਗ ਨੇ ਸੇਕੀਆ ਦਾ ਨਾਮ ਦਿੱਤਾ। ਤੁਰਕਾਂ ਦੇ ਆਗਮਨ 'ਤੇ ਫਾਰਸੀ ਭਾਸ਼ਾ ਦੇ ਪ੍ਰਭਾਵ ਨਾਲ ਇਸ ਨੂੰ ਪੰਜਾਬ ਦਾ ਨਾਮ ਮਿਲਿਆ। ਠੀਕ ਹੈ, ਤਾਂ ਹੁਣ ਇੱਥੇ ਦੇਖੋ ਕਿੰਨਾ ਕੁਛ ਆ ਗਿਆ। ਇਹ ਜਿਹੜਾ ਬੇਟੇ ਤੁਹਾਡੇ NTSC ਦੇ ਬੱਚਿਆਂ ਲਈ ਤਾਂ ਇਹ ਬਹੁਤ ਇੰਪੋਰਟੈਂਟ ਕੁਸ਼ਚਨ ਹੈ। ਇੱਕ ਪੈਰੇ ਦੇ ਵਿੱਚ ਤੁਹਾਡੇ 5-6 ਕੁਸ਼ਚਨ ਬਣ ਰਹੇ ਨੇ। ਚੰਗੀ ਤਰ੍ਹਾਂ ਯਾਦ ਕਰ ਲਓ ਬੱਚੇ ਇਹਨਾਂ ਨੂੰ। ਠੀਕ ਹੈ, ਆਪਾਂ ਪੈਰਾ ਪੜ੍ਹ ਲਿਆ, ਹੁਣ ਇਹਦੇ ਹਿਸਾਬ ਨਾਲ ਆਪਾਂ ਕੁਸ਼ਚਨਾਂ ਦੇ ਆਂਸਰ ਦਿੰਦੇ ਹਾਂ। ਪਹਿਲਾ ਕੁਸ਼ਚਨ ਪੁੱਛਿਆ, ਕਿਸ ਯਾਤਰੀ ਨੇ ਪੰਜਾਬ ਨੂੰ ਸੇਕੀਆ ਦਾ ਨਾਮ ਦਿੱਤਾ? ਹਾਂਜੀ, ਕਿਸ ਨੇ ਦਿੱਤਾ ਸੀ ਸੇਕੀਆ ਦਾ ਨਾਮ? ਹੁਣੀ ਹੁਣੀ ਪੜ੍ਹਿਆ ਨਾ ਤੁਸੀਂ ਉਹਨੇ, ਕਿਹਨੇ ਦਿੱਤਾ ਸੀ? ਹਿਊਨ ਸਾਂਗ ਨੇ, ਪਹਿਲਾ ਆਪਸ਼ਨ। ਦੂਜਾ, ਯੂਨਾਨੀ ਇਤਿਹਾਸਕਾਰਾਂ ਨੇ ਪੰਜਾਬ ਨੂੰ ਕਿਸ ਨਾਮ ਨਾਲ ਪੁਕਾਰਿਆ? ਗ੍ਰੀਕ ਹਿਸਟੋਰੀਅਨਸ ਨੇ, ਕਿਹੜੇ ਨਾਲ? ਆਪਾਂ ਨੂੰ ਹੁਣੀ ਹੁਣੀ ਪੜ੍ਹਿਆ ਸੀ ਪਹਿਲੀ ਲਾਈਨ 'ਚ, ਪੈਂਟਾਪੋਟਾਮੀਆ। ਠੀਕ ਹੈ, ਪੈਂਟਾਪੋਟਾਮੀਆ, ਦੋਨੋਂ ਯਾਦ ਹੋ ਗਏ। ਹਾਂਜੀ, 17ਵੇਂ 'ਚ ਪੰਜਾਬ ਨੂੰ ਸਪਤ ਸਿੰਧੂ ਕਿਸ ਕਾਲ 'ਚ ਕਿਹਾ ਜਾਂਦਾ ਸੀ? ਕਿਸ ਕਾਲ 'ਚ ਕਿਹਾ ਜਾਂਦਾ ਸੀ ਜੀ ਸਪਤ ਸਿੰਧੂ? ਵੈਦਿਕ ਕਾਲ ਦੇ ਵਿੱਚ। ਕੀ ਆਂਸਰ ਆਊਗਾ ਇਹਦਾ? ਵੈਦਿਕ ਕਾਲ। ਠੀਕ ਹੈ, ਤਾਂ ਇੱਥੇ ਆਪਾਂ ਨੇ ਥੋੜ੍ਹਾ ਜਿਹਾ ਹੋਰ ਸਮਝਣਾ ਵੀ ਸਪਤ ਸਿੰਧੂ ਤਾਂ ਇਹਦਾ ਮਤਲਬ ਹੈਗਾ ਸੱਤ ਦਰਿਆਵਾਂ ਦੀ ਧਰਤੀ, ਸਪਤ ਸਿੰਧੂ। ਠੀਕ ਹੈ, ਤਾਂ ਇੱਥੇ ਸੱਤ ਦਰਿਆ ਵਗਦੇ ਸੀਗੇ, ਇਸ ਕਰਕੇ ਇਹਦਾ ਇਹ ਨਾਮ ਸੀਗਾ। ਔਰ ਇਹਦਾ ਇਹ ਨਾਮ ਕਦੋਂ ਪਿਆ ਸੀ? ਵੈਦਿਕ ਕਾਲ ਦੇ ਵਿੱਚ। ਹੁਣ ਤੁਹਾਡੇ ਲਈ ਕੁਸ਼ਚਨ ਕੀ ਹੈ? ਸੱਤਾਂ ਦਰਿਆਵਾਂ ਦੇ ਨਾਮ ਮੈਨੂੰ ਜ਼ਰੂਰ ਦੱਸਣੇ ਨੇ। ਠੀਕ ਹੈ, ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਦੱਸਿਓ ਵੀ ਸੱਤ ਦਰਿਆ ਕਿਹੜੇ ਕਿਹੜੇ ਨੇ। ਜੇ ਤੁਸੀਂ ਮੇਰੀਆਂ ਸਾਰੀਆਂ ਵੀਡੀਓਜ਼ ਲਗਾਤਾਰ ਦੇਖ ਰਹੇ ਹੋ ਨਾ, ਤਾਂ ਮੇਰੀ ਕਿਸੇ ਇੱਕ ਵੀਡੀਓ ਦੇ ਵਿੱਚ ਸੱਤੋਂ ਦੇ ਸੱਤੋਂ ਦਰਿਆਵਾਂ ਦੇ ਨਾਮ ਵੀ ਦੱਸੇ ਹੋਏ ਨੇ। ਠੀਕ ਹੈ, ਅਗਲਾ ਦੇਖੋ, ਲੋਧੀ ਵੰਸ਼ ਦਾ ਸਭ ਤੋਂ ਪ੍ਰਸਿੱਧ ਬਾਦਸ਼ਾਹ ਕੌਣ ਸੀ? ਹੂ ਵਾਜ਼ ਦਾ ਫੇਮਸ ਕਿੰਗ ਆਫ ਲੋਧੀ ਡਾਇਨਾਸਟੀ? ਤਾਂ ਸਭ ਤੋਂ ਪ੍ਰਸਿੱਧ ਰਾਜਾ ਸੀ ਬੇਟੇ ਇਹਦੇ ਵਿੱਚ ਸਿਕੰਦਰ ਲੋਧੀ। ਕਿਹੜਾ ਸੀ? ਸਿਕੰਦਰ ਲੋਧੀ। ਇਹਨੇ ਕਦੋਂ ਤੋਂ ਕਦੋਂ ਤੱਕ ਰਾਜ ਕੀਤਾ ਸੀ? 1499 ਈਸਵੀ ਤੋਂ ਲੈ ਕੇ 1517 ਈਸਵੀ ਤੱਕ। ਠੀਕ ਹੈ, ਇੱਥੇ ਤੱਕ ਇਹਨੇ ਰਾਜ ਕੀਤਾ ਸੀ ਅਤੇ ਸਭ ਤੋਂ ਫੇਮਸ ਸੀ। ਹੁਣ ਆ ਗਿਆ ਆਪਾਂ ਆਪਣੇ 19ਵੇਂ ਕੁਸ਼ਚਨ 'ਤੇ।
ਇਹ ਵੀ ਕੁਐਸਚਨ ਜਿਹੜਾ ਹੈ ਮੋਸਟ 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 ਇੰਪੋਰਟੈਂਟ ਕੁਐਸਚਨ ਹੈ, ਯਾਦ ਰੱਖਣਾ। ਭਾਰਤੀ ਸੰਵਿਧਾਨ ਵਿੱਚ ਕਿੰਨੇ ਅਨੁਛੇਦ ਨੇ? ਹਾਊ ਮੈਨੀ ਆਰਟੀਕਲਸ ਆਰ ਦੇਅਰ ਇਨ ਦਾ ਇੰਡੀਅਨ ਕੋਨਸਟੀਟਿਊਸ਼ਨ? ਕਿੰਨੇ ਨੇ ਬੇਟਾ ਆਪਣੇ ਕੋਲ ਸੰਵਿਧਾਨ ਦੇ ਵਿੱਚ ਅਨੁਛੇਦ? 395। ਅਤੇ ਸ਼ਡਿਊਲਸ ਕਿੰਨੀਆਂ ਨੇ? 12। ਸ਼ਡਿਊਲਸ ਮਤਲਬ ਅਨੁਸੂਚੀਆਂ। ਇਹਨੂੰ ਸਮਝਣ ਲਈ ਤਾਂ ਬਹੁਤ ਕਲਾਸਾਂ ਲਾਉਣੀਆਂ ਪੈਣਗੀਆਂ, ਠੀਕ ਹੈ? ਬਹੁਤ ਲੰਬਾ ਕੰਮ ਹੈ। ਤੁਸੀਂ ਸਿਰਫ ਫਿਲਹਾਲ ਦੀ ਘੜੀ ਇਹ ਯਾਦ ਰੱਖਣਾ ਕਿ ਕਿੰਨੇ ਆਰਟੀਕਲਸ ਨੇ? 395। ਕਿੰਨੀਆਂ ਅਨੁਸੂਚੀਆਂ ਨੇ? 12। ਲਾਸਟ ਕੁਐਸਚਨ, ਦੇਸ਼ ਦੀ ਸਰਕਾਰ ਦਾ ਸੰਚਾਲਨ ਡੈਸ਼ ਅਨੁਸਾਰ ਕੀਤਾ ਜਾਂਦਾ। ਦਾ ਗਵਰਨਮੈਂਟ ਆਫ ਕੰਟਰੀ ਵਰਕਸ ਅਕੋਰਡਿੰਗ ਟੂ ਡੈਸ਼। ਹੁਣ ਸੋਚ ਕੇ ਦੇਖੋ ਕਿ ਪੁਲਿਸ ਮੁਤਾਬਕ ਚੱਲਦੇ ਹਾਂ ਆਪਾਂ? ਨਹੀਂ, ਪੰਚਾਇਤ ਮੁਤਾਬਕ ਚੱਲਦੇ ਹਾਂ? ਬਿਲਕੁਲ ਵੀ ਨਹੀਂ। ਹਾਈਕੋਰਟ ਚਲਾਉਂਦੀ ਆ ਆਪਾਂ ਨੂੰ ਵੀ ਕਿਵੇਂ ਕੰਮ ਕਰਨਾ ਕੀ ਨਹੀਂ ਕਰਨਾ? ਨੋ। ਤਾਂ ਕੌਣ ਹੈ ਬੇਟਾ ਜੋ ਦੇਸ਼ ਦੀ ਸਰਕਾਰ ਦਾ ਸੰਚਾਲਨ ਕਰਦਾ ਹੈ? ਸੰਵਿਧਾਨ, ਆਪਣਾ ਕੋਨਸਟੀਟਿਊਸ਼ਨ। ਠੀਕ ਹੈ ਜੀ, ਤਾਂ ਆਪਾਂ ਸਾਰੇ ਦੇ ਸਾਰੇ ਕੁਐਸਚਨਸ ਡਿਸਕਸ ਕਰ ਲਏ, ਅਤੇ ਮੈਨੂੰ ਪੂਰੀ ਪੂਰੀ ਆਸ ਹੈ ਵੀ ਤੁਹਾਨੂੰ ਸਾਰੇ ਕੁਐਸਚਨ ਸਮਝ ਆਏ ਹੋਣਗੇ। ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ ਵੀ ਕੀ ਆਪਾਂ ਮੈਥ ਦੇ ਨਾਲ ਨਾਲ SST ਦੀਆਂ ਵੀ ਵੀਡੀਓਜ਼ ਬਣਾਇਆ ਕਰੀਏ। ਠੀਕ ਹੈ, ਤੁਹਾਨੂੰ ਸਮਝ ਆ ਰਹੇ ਹੈ? ਮੈਨੂੰ ਜ਼ਰੂਰ ਦੱਸਣਾ, ਠੀਕ ਹੈ? ਮੇਰੀ ਥੋੜ੍ਹੀ ਜਿਹੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ ਵੀ ਮੈਂ ਮਿਹਨਤ ਕਰ ਰਹੀ ਹਾਂ, ਤੁਹਾਨੂੰ ਸਮਝ ਆ ਰਿਹਾ। ਮੇਰੇ ਲਈ ਇੰਨਾ ਬਹੁਤ ਹੁੰਦਾ ਵੀ ਹਾਂ ਮੇਰੇ ਬੱਚਿਆਂ ਨੂੰ ਮੇਰਾ ਪੜ੍ਹਾਇਆ ਹੋਇਆ ਵਧੀਆ ਲੱਗ ਰਿਹਾ ਹੈ, ਸਮਝ ਆ ਰਿਹਾ। ਠੀਕ ਹੈ ਬੇਟਾ, ਤਦ ਤੱਕ ਲਈ ਬਾਏ ਬਾਏ।